ਆ ਪਾਣੀ ਦੇ ਉੱਤੇ ਸਾਰਾ ਸਾਲ ਰਹਿੰਦੇ ਆ, ਚੈੱਕ ਕਰੋ। ਨਹਿਰ ਚੱਲਦੀ ਆ ਤੇ ਬਿਲਕੁਲ ਉੱਤੇ ਪਾਣੀ ਟੱਚ ਨਹੀਂ ਹੁੰਦਾ। ਅਬਾਬੀਲ ਪਾਣੀ ਦੇ ਉੱਤੇ ਘੋਸਲਾ ਬਣਾਉਂਦਾ। ਜਿਹੜਾ ਕਹਿੰਦੇ ਨਾ ਕਿ ਬੱਚਾ ਜਦੋਂ ਅਬਾਬੀਲ ਉੜਨਾ ਸਿਖਾਉਂਦਾ ਤੇ ਉਹਨੂੰ ਕਹਿੰਦਾ ਚੱਲ ਬਈ ਥੱਲੇ, ਪਹਿਲੀ ਉਡਾਰੀ ਦੇ ਵਿੱਚ ਅਗਲਾ ਉੜ ਕੇ ਸਿੱਖ ਕੇ ਨਿਕਲਦਾ ਬਾਹਰ। ਇਹ ਅਬਾਬੀਲ ਨੇ ਮਿੱਟੀ ਦੇ ਨਾਲ ਭਾਈ ਮਿੱਟੀ ਲਾ ਕੇ, ਗਿੱਲੀ ਮਿੱਟੀ ਲਾ ਕੇ ਬੜੀ ਜ਼ਬਰਦਸਤ ਕੰਸਟਰਕਸ਼ਨ ਕੀਤੀ ਆ। ਹਾਂ ਆ ਇਸ ਉੱਤੇ ਕਰਕੇ ਦਿਖਾਓ ਜੀ, ਇਹ ਅਬਾਬੀਲ ਦੇ ਘੋਂਸਲੇ ਆ। ਠੀਕ ਹੈ ਜੀ। ਹੁਣ